ਉਹਦੇ 'ਤੇ ਜਿਹੜੀ ਅਗਲੀ ਕਾਰਵਾਈ ਉਹ ਅਜੇ ਹੋਣੀ ਹੈ, ਅਜੇ ਉਹਦੀ ਕਾਰਵਾਈ ਹੋਣੀ, ਅਜੇ ਉਹਨੂੰ ਮਾਫ਼ ਨਹੀਂ ਕੀਤਾ ਗਿਆ, ਇਸ ਕਰਕੇ ਉਹ ਅਜੇ ਮਾਫ਼ੀ ਵਾਲੀ ਗੱਲ ਨਹੀਂ ਹੈਗੀ। ਗਿਆਨੀ ਗੁਰਬਚਨ ਸਿੰਘ ਤੋਂ ਤਾਂ ਤੁਸੀਂ ਵਾਕਫ ਹੋਵੋਗੇ, ਜਿਨ੍ਹਾਂ ਦਾ ਇੱਕ ਹੋਰ ਧਮਾਕੇਦਾਰ ਬਿਆਨ ਸਾਹਮਣੇ ਆਇਆ, ਜਿਸ ਨੇ ਬੁਜ਼ਦੀ 'ਤੇ ਤੇਲ ਪਾਉਣ ਵਾਲਾ ਕੰਮ ਕਰ ਦਿੱਤਾ। ਗੁਰਬਚਨ ਸਿੰਘ ਦੇ ਝੂਠ ਦਾ ਪਰਦਾਫਾਸ਼ ਉਦੋਂ ਹੋਇਆ ਜਦੋਂ ਕੈਮਰੇ ਅੱਗੇ ਜਥੇਦਾਰ ਜੀ ਕਹਿੰਦੇ ਦਿਖਾਈ ਦਿੱਤੇ ਕਿ ਡੇਰਾ ਪ੍ਰਮੁੱਖ ਨੂੰ ਮੁਆਫ਼ੀ ਦਿੱਤੀ ਨਹੀਂ ਗਈ ਅਤੇ ਉਹ ਮਾਮਲਾ ਹਲੇ ਵਿਚਾਰ ਅਧੀਨ ਹੈ। ਪਹਿਲਾਂ ਸੁਣੋ ਪੂਰਾ ਬਿਆਨ। ਇਹ ਗੁਰਦੁਆਰਾ ਨਹੀਂ ਹੈ, ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਦੀ ਰਚਨਾ ਕੀਤੀ। ਇਹਦੇ 'ਤੇ ਜੋ ਫੈਸਲਾ ਕੀਤਾ ਜਾਂਦਾ ਹੈ, ਜਿਹੜੇ ਫੈਸਲੇ ਲਏ ਜਾਂਦੇ ਨੇ ਉਹ ਕਿਸੇ ਦੇ ਕਹਿਣ 'ਤੇ ਨਹੀਂ ਲਏ ਜਾਂਦੇ, ਨਾ ਕਿਸੇ ਦੇ ਪ੍ਰਭਾਵ ਵਿੱਚ ਆ ਕੇ ਲਏ ਜਾਂਦੇ। ਉਹ ਸੰਗਤਾਂ ਦੇ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਾਰੇ ਫੈਸਲੇ ਇੱਥੇ ਲਏ ਜਾਂਦੇ ਨੇ। ਇੱਥੇ ਬਹੁਤ ਵੱਡੇ ਸਤਿਕਾਰ ਵੀ ਦਿੱਤੇ ਜਾਂਦੇ ਨੇ ਅਤੇ ਇੱਥੋਂ ਜਿਹੜੇ ਪੰਥ ਦੇ ਦੋਖੀ ਨੇ ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਵੀ ਜਾਂਦਾ, ਜੋ ਇਤਿਹਾਸ ਤੁਹਾਡੇ ਸਾਹਮਣੇ ਗਵਾਹ ਹੈ। ਇਹ ਜਿਹੜਾ ਸਰਸਾ ਦੇ ਸਾਹ ਦੀ ਮਾਫ਼ੀ ਦਾ ਮਸਲਾ ਹੈ, ਇਹ ਪਹਿਲਾਂ ਤੁਸੀਂ ਆਪ ਉਹ ਚਿੱਠੀ ਜ਼ਰੂਰੀ ਪੜ੍ਹ ਲੈਣੀ ਚਾਹੀਦੀ। ਤੁਹਾਨੂੰ ਐਪਲੀਕੇਸ਼ਨ ਕੋਈ ਵੀ ਦਫ਼ਤਰ 'ਚ ਦੇ ਸਕਦਾ, ਤੁਸੀਂ ਆਮ ਜਿਹੜੇ ਦੁਨਿਆਵੀ ਦਫ਼ਤਰ ਨੇ ਉਹਨਾਂ ਦੇ ਵਿੱਚ ਤੁਸੀਂ DC ਨੂੰ ਜਾ ਕੇ ਆਪਣੀ ਦਫ਼ਤਰ ਵਿੱਚ ਇੱਕ ਅਰਜ਼ੀ ਦਿੰਦੇ ਹੋ ਵੀ ਮੈਨੂੰ ਆਹ ਚਾਹੀਦਾ, ਉਹ ਅੱਗੇ DC ਦੀ ਮਰਜ਼ੀ ਆ, ਤੁਹਾਨੂੰ ਦੇਵੇ ਚਾਹੇ ਨਾ ਦੇਵੇ। ਉਹਨੇ ਵੀ ਆਪਣਾ ਇੱਕ ਲੈਟਰ ਭੇਜਿਆ ਅਕਾਲ ਤਖ਼ਤ ਸਾਹਿਬ ਦੇ ਉੱਤੇ, ਜਿਹੜਾ ਪੰਜ ਸਿੰਘ ਸਾਹਿਬਾਂ ਨੇ ਵਿਚਾਰਿਆ ਹੈ, ਉਹਨੂੰ ਲੈਟਰ ਨੂੰ ਪ੍ਰਵਾਨ ਕੀਤਾ ਹੈ। ਉਹਦੇ 'ਤੇ ਜਿਹੜੀ ਅਗਲੀ ਕਾਰਵਾਈ ਉਹ ਅਜੇ ਹੋਣੀ ਹੈ, ਅਜੇ ਉਹਦੀ ਕਾਰਵਾਈ ਹੋਣੀ, ਅਜੇ ਉਹਨੂੰ ਮਾਫ਼ ਨਹੀਂ ਕੀਤਾ ਗਿਆ, ਇਸ ਕਰਕੇ ਉਹ ਅਜੇ ਮਾਫ਼ੀ ਵਾਲੀ ਗੱਲ ਨਹੀਂ ਹੈਗੀ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਰੌਲਾ ਪਾ ਦਿੱਤਾ ਗਿਆ, ਨਾ ਉਹਨੂੰ ਮੁਆਫ਼ ਕੀਤਾ ਗਿਆ, ਨਾ ਕਿਸੇ ਦੇ ਕਹਿਣ 'ਤੇ ਕੋਈ ਗੱਲ ਹੋਈ ਹੈ। ਇਹ ਅਕਾਲ ਤਖ਼ਤ ਦਾ ਆਪਣਾ ਫੈਸਲਾ ਹੈ, ਨਹੀਂ ਮਾਫ਼ੀ ਵਾਲਾ ਕੋਈ ਮਸਲਾ ਹੀ ਨਹੀਂ। ਇਹ ਗੁਰਦੁਆਰਾ ਨਹੀਂ ਹੈ, ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਦੀ ਰਚਨਾ ਕੀਤੀ। ਇਹਦੇ 'ਤੇ ਜੋ ਫੈਸਲਾ ਕੀਤਾ ਜਾਂਦਾ ਹੈ, ਜਿਹੜੇ ਫੈਸਲੇ ਲਏ ਜਾਂਦੇ ਨੇ ਉਹ ਕਿਸੇ ਦੇ ਕਹਿਣ 'ਤੇ ਨਹੀਂ ਲਏ ਜਾਂਦੇ, ਨਾ ਕਿਸੇ ਦੇ ਪ੍ਰਭਾਵ ਵਿੱਚ ਆ ਕੇ ਲਏ ਜਾਂਦੇ। ਉਹ ਸੰਗਤਾਂ ਦੇ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਾਰੇ ਫੈਸਲੇ ਇੱਥੇ ਲਏ ਜਾਂਦੇ ਨੇ। ਇੱਥੇ ਬਹੁਤ ਵੱਡੇ ਸਤਿਕਾਰ ਵੀ ਦਿੱਤੇ ਜਾਂਦੇ ਨੇ ਅਤੇ ਇੱਥੋਂ ਜਿਹੜੇ ਪੰਥ ਦੇ ਦੋਖੀ ਨੇ ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਵੀ ਜਾਂਦਾ, ਜੋ ਇਤਿਹਾਸ ਤੁਹਾਡੇ ਸਾਹਮਣੇ ਗਵਾਹ ਹੈ। ਇਹ ਜਿਹੜਾ ਸਰਸਾ ਦੇ ਸਾਹ ਦੀ ਮਾਫ਼ੀ ਦਾ ਮਸਲਾ ਹੈ, ਇਹ ਪਹਿਲਾਂ ਤੁਸੀਂ ਆਪ ਉਹ ਚਿੱਠੀ ਜ਼ਰੂਰੀ ਪੜ੍ਹ ਲੈਣੀ ਚਾਹੀਦੀ। ਤੁਹਾਨੂੰ ਐਪਲੀਕੇਸ਼ਨ ਕੋਈ ਵੀ ਦਫ਼ਤਰ 'ਚ ਦੇ ਸਕਦਾ, ਤੁਸੀਂ ਆਮ ਜਿਹੜੇ ਦੁਨਿਆਵੀ ਦਫ਼ਤਰ ਨੇ ਉਹਨਾਂ ਦੇ ਵਿੱਚ ਤੁਸੀਂ DC ਨੂੰ ਜਾ ਕੇ ਆਪਣੀ ਦਫ਼ਤਰ ਵਿੱਚ ਇੱਕ ਅਰਜ਼ੀ ਦਿੰਦੇ ਹੋ ਵੀ ਮੈਨੂੰ ਆਹ ਚਾਹੀਦਾ, ਉਹ ਅੱਗੇ DC ਦੀ ਮਰਜ਼ੀ ਆ, ਤੁਹਾਨੂੰ ਦੇਵੇ ਚਾਹੇ ਨਾ ਦੇਵੇ। ਉਹਨੇ ਵੀ ਆਪਣਾ ਇੱਕ ਲੈਟਰ ਭੇਜਿਆ ਅਕਾਲ ਤਖ਼ਤ ਸਾਹਿਬ ਦੇ ਉੱਤੇ, ਜਿਹੜਾ ਪੰਜ ਸਿੰਘ ਸਾਹਿਬਾਂ ਨੇ ਵਿਚਾਰਿਆ ਹੈ, ਉਹਨੂੰ ਲੈਟਰ ਨੂੰ ਪ੍ਰਵਾਨ ਕੀਤਾ ਹੈ। ਉਹਦੇ 'ਤੇ ਜਿਹੜੀ ਅਗਲੀ ਕਾਰਵਾਈ ਉਹ ਅਜੇ ਹੋਣੀ ਹੈ, ਅਜੇ ਉਹਦੀ ਕਾਰਵਾਈ ਹੋਣੀ, ਅਜੇ ਉਹਨੂੰ ਮਾਫ਼ ਨਹੀਂ ਕੀਤਾ ਗਿਆ, ਇਸ ਕਰਕੇ ਉਹ ਅਜੇ ਮਾਫ਼ੀ ਵਾਲੀ ਗੱਲ ਨਹੀਂ ਹੈਗੀ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਰੌਲਾ ਪਾ ਦਿੱਤਾ ਗਿਆ, ਨਾ ਉਹਨੂੰ ਮੁਆਫ਼ ਕੀਤਾ ਗਿਆ, ਨਾ ਕਿਸੇ ਦੇ ਕਹਿਣ 'ਤੇ ਕੋਈ ਗੱਲ ਹੋਈ ਹੈ। ਇਹ ਅਕਾਲ ਤਖ਼ਤ ਦਾ ਆਪਣਾ ਫੈਸਲਾ ਹੈ, ਨਹੀਂ ਮਾਫ਼ੀ ਵਾਲਾ ਕੋਈ ਮਸਲਾ ਹੀ ਨਹੀਂ। ਸ਼੍ਰੀ ਅਕਾਲ ਤਖ਼ਤ ਸਾਹਿਬ ਕੋਲ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦਾ ਉਹ ਪੱਤਰ ਜੋ ਸਪਸ਼ਟੀਕਰਨ ਸੀ ਅਤੇ ਗਲਤ ਤਰੀਕੇ ਨਾਲ ਡੇਰਾ ਮੁਖੀ ਨੂੰ ਮੁਆਫ਼ ਕਰ ਦਿੱਤਾ ਗਿਆ ਅਤੇ ਜਦੋਂ ਸਿੱਖ ਸੰਗਤ ਵੱਲੋਂ ਇਸਦਾ ਤਿੱਖਾ ਵਿਰੋਧ ਕੀਤਾ ਗਿਆ ਤਾਂ ਉਹ ਮੁਆਫ਼ੀ ਵਾਪਸ ਲੈ ਲਈ ਗਈ ਕਿਉਂਕਿ ਵਿਰੋਧ ਜ਼ਿਆਦਾ ਸੀ ਅਤੇ 2017 ਦੀਆਂ ਉਸ ਵੇਲੇ ਵਿਧਾਨ ਸਭਾ ਚੋਣਾਂ ਵੀ ਸਨ। ਜਦੋਂ ਡੇਰਾ ਮੁਖੀ ਨੂੰ ਮੁਆਫ਼ੀ ਦਿੱਤੀ ਗਈ ਤਾਂ ਸ਼੍ਰੋਮਣੀ ਕਮੇਟੀ ਵੱਲੋਂ 95 ਲੱਖ ਦੇ ਇਸ਼ਤਿਹਾਰ ਵੀ ਦਿੱਤੇ ਗਏ ਜਿਸ 'ਚ ਆਪਸੀ ਭਾਈਚਾਰੇ ਦੀ ਗੱਲ ਰੱਖਣ ਨੂੰ ਕਿਹਾ ਗਿਆ ਸੀ। ਬਿਊਰੋ ਰਿਪੋਰਟ, ਪੰਜਾਬੀ TV।